कोई होर मंगी तेरे पैरा चिया फिर भले मेरी तेरे पैरा चिया फिर भले मेरी दुआना कोई होर मंगी दरबार बाबा मेरी शाह साढ़े लागे दरगाह है उत्थे प्रोग्राम किया फिर इस तरह हौली हौली स्टैप बाय स्टैप फिर दूरदर्शन से जाने का मौका मिले फिर सौंग वगैरह दूरदर्शन से आने फिर इदा लागे पिंडा दे विच प्रोग्राम करीदे सी फिर तुहानू पता भी सदा दिन नहीं रहिंदे उहो जे दिन नहीं रहिंदे सदा नहीं हालात रहिंदे माड़े बंदे सदा नहीं बंदे चढ़ाइयां रहिंदियां सट लगन तो बाद फिर सारी जिंदगी जी चेंज हो गई शोज लगने बंद हो गए जरा नॉर्मल इंसान नच गा के लोगों का मनोरंजन करता जब स्टिक फड़ के आप जाना वा ना सोटी फड़ के तुम देखा होगा मैं कि चलना फिर वो इंप्रैशन चंगा नहीं पैंदा दुनिया से कई लोग टीचर भी करते हैं जो प्यार करते वो प्यार करते हैं कई तमाशबीन कहते हैं यार को तुरै तो जाता नहीं गाँव की इदा दलां भी सामना करना पैदा इन्ना थोड़ा आई डी बंद कर सकते हैं आप जोमैटो के इसलिए जोमैटो बेस्ट है आई डी बंद करके आप जो किसी वीर भरा ने कहा भी आज यार प्रोग्राम कर दो है ना तो फिर चले जाइए अच्छा कलाकार आजादी भी चाहिए है बिल्कुल बिल्कुल क्योंकि अजे भी कई लोग प्यार करते हैं तो सद लेंगे ने गरीब सिंगर इसलिए जोमैटो का काम मैं दोबारा करता होर कोई फिर बंदिशाला काम नहीं कर सकते वंजली रौनक मेले काफी प्रोग्राम बड़ा मान महसूस होता काफी शोज वगैरह बड़ी कृपा सी महाराज बॉडी पर्सनैलिटी वेखी जाती जज किया जाता भी बंदा जचता भी है स्टेज पर जिदा शोज के जज करते उदा ही रियलिटी शोआ की रियलिटी यही है अज तक तुम देखा होगा कोई ब्लाइंड या हैंडीकैप्ड बंदा नहीं जितया होगा चंगे गाने वाले भी आए बड़े बड़े आते पर नहीं बेचारे इसे काम तो ही रह जाते पिछे लुक्स भी मैटर करती है मैं सदरां ते सतरां गुंदियां ने गायकी अते गरीबी लोको कठियां पता नहीं क्यों हुंदियां ने गायकी अते गरीबी लोको कठियां पता नहीं क्यों हुंदियां ने सत श्री अकाल जी पंजाब प्रथम टीवी देख रहे हो तुसी ते मैं हाँ तुहाडी अपनी गगन सिद्धू हमेशा दी तरह अज एक होर कहानी लैके तुहाडे रूबरू हुई हाँ पर इस कहानी दे विच गल करांगे गायकी दी जिहड़ा कि मैनू लगता किसी नशे तो भी भैड़ा रोग है या शौक है जिहड़ा बंदा चाह के भी नहीं छड़ सकदा पर इहदी इक जिहड़ी नाल दी गल है उह इह भी आ कि बंदा इहदे नाल जॉब भी नहीं कर सकदा कैमरामैन नूं गुजारिश करूँगी कि एक बार कैमरा है जिहड़ा उह साडे अज दे मेहमान सनी कादरी भाजी गन्नी घुमा देण जिन्हां नूं तुसीं अक्सर बहुत सारियां वीडियोज़ दे विच वेख्या होगा डी डी पंजाबी दे उत्ते दूरदर्शन दे उत्ते तुसीं इहनां दे बहुत सारे प्रोग्राम है जिहड़े उह देखे होणे आ रौनक मेले दी प्रोग्राम दे विच इन्हां ने बहुत सारे शो लाए है अजकल ये की कर रहे ने उह सारियां गल्लां बातां आपां इन्हां नाल करदे आ सब तो पहला स्वागत करदे आ जी तुहाडा बहुत स्वागत जी भाजी मैं तुहाडी भूमिका एक कलाकार तो बन्नी आ बेशक तुसीं शर्ट है जिहड़ी उह जोमैटो वाली पाई है तो मैं शुरुआत ही एक गाना है तुहाडे कोल सुनना चाहवांगी ते उस तो बाद आपां अगली गलबात शुरू करदे आ मैं किसनू आ
ਮੇਰਾ ਯਾਰ ਮੇਰੇ ਨਾਲ ਗੁੱਸੇ ਸੱਜਣਾ ਗਲ ਲੱਗ ਕੇ ਮਿਲੀਏ ਕਿਤੇ ਮਰ ਨਾ ਜਾਏ ਗੁੱਸੇ ਜ਼ਿੰਦਗੀ ਚ ਪਿਆਰ ਇੱਕ ਵਾਰ ਹੁੰਦਾ ਏ ਜ਼ਿੰਦਗੀ ਚ ਪਿਆਰ ਇੱਕ ਵਾਰ ਹੁੰਦਾ ਏ ਤਾਰ ਨਹੀਂ ਵਾਰ ਵਾਰ ਜੀ ਨਾਲ ਹੀ ਤੁਹਾਡੇ ਕੋਲੋਂ ਪੁੱਛਣਾ ਚਾਹਵਾਂਗੀ ਕਿ ਮੀਰਾਂਕੋਟ ਤੋਂ ਦੂਰਦਰਸ਼ਨ ਤੱਕ ਦਾ ਸਫ਼ਰ ਕਿਵੇਂ ਤੈਅ ਕਰਦੇ ਹੋ? ਅਤੇ ਖੁਸ਼ੀ ਬਹੁਤ ਜ਼ਿਆਦਾ ਹੁੰਦੀ ਹੈ ਕਿਉਂਕਿ ਅੱਜ ਤੋਂ ਜੇ 10 ਸਾਲ ਪਹਿਲਾਂ ਦੀ ਗੱਲ ਕਰੀ ਜਾਵੇ ਤਾਂ ਦੂਰਦਰਸ਼ਨ ਬਹੁਤ ਹਿੱਟ ਸੀ, ਹੈ ਨਾ? ਸਾਰੇ ਪਰਿਵਾਰ ਦੇ ਵਿੱਚ ਬੈਠ ਕੇ ਹਰ ਬੰਦਾ ਜਿਹੜਾ ਉਹ ਪਰਿਵਾਰ ਦਾ ਮੈਂਬਰ ਹੈ ਜਿਹੜਾ ਉਹ ਗਾਣੇ ਸੁਣਦਾ ਹੁੰਦਾ ਸੀ, ਅਤੇ ਤੁਸੀਂ ਉੱਥੇ ਜਾ ਕੇ ਗਾ ਰਹੇ ਹੋ, ਤੁਹਾਨੂੰ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਸੀ? ਪਰਿਵਾਰ ਦਾ ਕੀ ਰਿਐਕਸ਼ਨ ਸੀ? ਬਹੁਤ ਜੀ, ਪਹਿਲੀ ਵਾਰੀ ਗਾਣਾ ਹੀ ਮਾਣ ਦੀ ਤੁਸੀਂ ਗੱਲ ਕੀਤੀ, ਪ੍ਰੋਗਰਾਮ ਦਾ ਨਾਂ ਸੀ ਮਾਣ ਪੰਜਾਬ ਦਾ, ਮੈਂ ਔਰ ਮਿਸ ਜੀ ਮੇਰੀ ਨੇ ਗਾਣਾ ਵੰਝਲੀ ਗਾਇਆ ਸੀਗਾ ਉੱਥੇ, ਫਿਰ ਰੌਣਕ ਮੇਲੇ ਦੀ ਇਹਨਾਂ ਕਾਫੀ ਪ੍ਰੋਗਰਾਮਾਂ ਦੇ ਵਿੱਚ ਜਿਹੜਾ ਆਪਣਾ ਸੌਂਗ ਵਗੈਰਾ ਆਉਂਦੇ ਰਹੇ, ਬੜਾ ਮਾਣ ਮਹਿਸੂਸ ਹੁੰਦਾ ਸੀਗਾ, ਕਾਫੀ ਸ਼ੋਜ਼ ਵੀ ਵਗੈਰਾ, ਬੜੀ ਕਿਰਪਾ ਸੀ ਮਹਾਰਾਜ ਦੀ। ਇਹ ਸ਼ੁਰੂਆਤ ਕਿਵੇਂ ਹੁੰਦੀ ਹੈ, ਕਿਵੇਂ ਦੂਰਦਰਸ਼ਨ ਦਾ ਜਿਵੇਂ ਕਹਿੰਦੇ ਹੁੰਦੇ ਨਾ ਕਿ ਪਹਿਲੀ ਪੌੜੀ ਹੈ ਜਿਹੜੀ, ਮੈਂ ਉਹ ਪਹਿਲੀ ਪੌੜੀ ਬਾਰੇ ਪੁੱਛਣਾ ਚਾਹ ਰਹੀ ਹਾਂ। ਬਿਲਕੁਲ, ਪਹਿਲਾਂ ਸ਼ੁਰੂਆਤ ਹੀ ਆਪਾਂ ਜਦੋਂ ਪਿੰਡ ਤੋਂ ਦਰਬਾਰ ਬਾਬਾ ਬੇਰੀ ਸ਼ਾਹ ਸਾਡੇ ਲਾਗੇ ਦਰਗਾਹ ਹੈ, ਉੱਥੇ ਪ੍ਰੋਗਰਾਮ ਕੀਤਾ, ਫਿਰ ਇਸ ਤਰ੍ਹਾਂ ਹੌਲੀ ਹੌਲੀ ਸਟੈਪ ਬਾਈ ਸਟੈਪ ਫਿਰ ਦੂਰਦਰਸ਼ਨ 'ਤੇ ਜਾਣ ਦਾ ਮੌਕਾ ਮਿਲਿਆ, ਫਿਰ ਸੌਂਗ ਵਗੈਰਾ ਦੂਰਦਰਸ਼ਨ 'ਤੇ ਆਉਣੇ, ਫਿਰ ਇੱਦਾਂ ਲਾਗੇ ਪਿੰਡਾਂ ਦੇ ਵਿੱਚ ਪ੍ਰੋਗਰਾਮ ਕਰੀਦੇ ਸੀਗੇ, ਫਿਰ ਤੁਹਾਨੂੰ ਪਤਾ ਵੀ ਸਦਾ ਦਿਨ ਨਹੀਂ ਰਹਿੰਦੇ, ਉਹੋ ਜਿਹੇ ਦਿਨ ਨਹੀਂ ਰਹਿੰਦੇ, ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ, ਸਦਾ ਨਹੀਂ ਬੰਦੇ ਚੜ੍ਹਾਈਆਂ ਰਹਿੰਦੀਆਂ। ਸੱਟ ਲੱਗਣ ਤੋਂ ਬਾਅਦ ਫਿਰ ਸਾਰੀ ਜ਼ਿੰਦਗੀ ਜਿਹੜੀ ਚੇਂਜ ਹੋ ਗਈ, ਸ਼ੋਜ਼ ਲੱਗਣੇ ਬੰਦ ਹੋ ਗਏ। ਅੱਛਾ, ਕਜਾ ਜਿਹੜਾ ਨੋਰਮਲ ਇਨਸਾਨ ਉਹ ਨੱਚ ਗਾ ਕੇ ਲੋਕਾਂ ਦਾ ਮਨੋਰੰਜਨ ਕਰਦਾ, ਕਜਾ ਸਟਿੱਕ ਫੜ ਕੇ ਆਪਾਂ ਜਾਣਾ ਵਾ ਨਾ, ਸੋਟੀ ਫੜ ਕੇ, ਤੁਸੀਂ ਦੇਖਿਆ ਹੋਏਗਾ ਮੈਂ ਕਿੱਦਾਂ ਚੱਲਦਾ, ਫਿਰ ਉਹ ਇੰਪ੍ਰੈਸ਼ਨ ਚੰਗਾ ਨਹੀਂ ਪੈਂਦਾ ਦੁਨੀਆਂ 'ਤੇ। ਕਈ ਲੋਕ ਟੀਚਰਾਂ ਵੀ ਕਰਦੇ ਨੇ, ਜਿਹੜੇ ਪਿਆਰ ਕਰਦੇ ਉਹ ਪਿਆਰ ਕਰਦੇ ਨੇ, ਕਈ ਤਮਾਸ਼ਬੀਨ ਕਹਿੰਦੇ ਨੇ ਯਾਰ ਇਹਦੇ ਕੋਲ ਤੁਰਿਆ ਤਾਂ ਜਾਂਦਾ ਨਹੀਂ ਗਾਣਾ ਕੀ, ਇੱਦਾਂ ਦੀਆਂ ਗੱਲਾਂ ਵੀ ਸਾਹਮਣਾ ਕਰਨਾ ਪੈਂਦਾ, ਇੰਨਾ ਫੇਸ ਕਰਨਾ ਪੈਂਦਾ ਇਹਨਾਂ ਗੱਲਾਂ ਦਾ ਵੀ, ਅਤੇ ਫਿਰ ਸ਼ੋਜ਼ ਵਗੈਰਾ ਘੱਟ ਗਏ। ਅੱਛਾ, ਫਿਰ ਰੋਟੀ ਤਾਂ ਖਾਣੀ ਹੈ ਨਾ ਜੀ, ਬੱਚੇ ਪਾਲਣੇ, ਜ਼ੋਮੈਟੋ ਦੇ ਵਿੱਚ ਫਿਰ ਜੋਬ ਕਰਦੇ ਹਾਂ। ਅੱਛਾ, ਇਹ ਮੈਂ ਤੁਹਾਨੂੰ ਜ਼ਰੂਰ ਪੁੱਛਣਾ ਚਾਹਵਾਂਗੀ ਕਿਉਂਕਿ ਲੋਕ ਹੁੰਦੇ ਆ ਜਾਂ ਕਲਾਕਾਰ ਹੁੰਦੇ ਆ ਆਮ ਤੌਰ 'ਤੇ ਪਬਲਿਕ ਦੇ ਵਿੱਚ ਵਿਚਰਨਾ ਪਸੰਦ ਨਹੀਂ ਕਰਦੇ, ਜੇ ਹਿੱਟ ਹੋ ਜਾਣ ਚਾਹੇ ਉਹ ਬਾਅਦ 'ਚ ਫਲੋਪ ਹੀ ਹੋ ਜਾਣ, ਉਹ ਘਰੇ ਕਹਿੰਦੇ ਹੁੰਦੇ ਚਿਹਰ ਭੁੱਖਾ ਮਰ ਜੂਗਾ ਪਰ ਘਾਹ ਨਹੀਂ ਖਾਂਦਾ, ਉਹ ਕਦੇ ਵੀ ਜਾ ਕੇ ਪਬਲਿਕ ਦੇ ਵਿੱਚ ਆਪਦੀ ਗਰੀਬੀ ਨਹੀਂ ਦਿਖਾ ਸਕਦਾ, ਦਰਸਾ ਸਕਦਾ। ਪਰ ਤੁਸੀਂ ਜ਼ੋਮੈਟੋ ਹੀ ਚੁਣ ਲਈ, ਕੋਈ ਹੋਰ ਜੋਬ ਜਿਹੜੀ ਸਿਟਿੰਗ ਜੋਬ ਹੁੰਦੀ ਤੁਸੀਂ ਉਹ ਕਰਕੇ ਵੀ ਪਰਿਵਾਰ ਪਾਲ ਸਕਦੇ ਸੀ, ਜ਼ੋਮੈਟੋ ਹੀ ਕਿਉਂ ਚੁਣਿਆ? ਮੈਮ ਦੇਖੋ ਜੀ, ਅਜੇ ਵੀ ਪਿਆਰ ਕਰਨ ਵਾਲੇ ਲੋਕ ਨੇ, ਸੂਫੀਆਂ ਨਾਲ ਮਹਿਫਲਾਂ ਅਜੇ ਵੀ ਕਰੀਦੀਆਂ ਨੇ, ਅਤੇ ਇਹਦੇ ਵਿੱਚ ਇਹ ਹੁੰਦਾ ਕਿ ਬੰਦਿਸ਼ ਨਹੀਂ ਆ, ਥੋੜ੍ਹਾ ਆਈ ਡੀ ਬੰਦ ਕਰ ਸਕਦੇ ਹਾਂ ਆਪਾਂ ਜ਼ੋਮੈਟੋ ਦੇ ਵਿੱਚ, ਇਸ ਲਈ ਜ਼ੋਮੈਟੋ ਬੈਸਟ ਆ, ਉਹਦੇ ਵਿੱਚ ਆਈ ਡੀ ਬੰਦ ਕਰਕੇ ਆਪਾਂ ਜੇ ਕਿਸੇ ਵੀਰ ਭਰਾ ਨੇ ਕਿਹਾ ਵੀ ਆ ਜਾਓ ਯਾਰ ਪ੍ਰੋਗਰਾਮ ਕਰ ਦਿਉ ਹੈ ਨਾ, ਅਤੇ ਫਿਰ ਚਲੇ ਜਾਈਦਾ। ਅੱਛਾ, ਕਲਾਕਾਰ ਨੂੰ ਆਜ਼ਾਦੀ ਵੀ ਚਾਹੀਦੀ ਹੈ। ਬਿਲਕੁਲ ਬਿਲਕੁਲ, ਕਿਉਂਕਿ ਅਜੇ ਵੀ ਕਈ ਲੋਕ ਪਿਆਰ ਕਰਦੇ ਨੇ ਅਤੇ ਸੱਦ ਲੈਂਦੇ ਨੇ ਗਰੀਬ ਸਿੰਗਰਾਂ ਨੂੰ, ਇਸ ਲਈ ਜ਼ੋਮੈਟੋ ਦਾ ਕੰਮ ਮੈਨੂੰ ਦੁਬਾਰਾ ਖਾਧਾ, ਹੋਰ ਕੋਈ ਫਿਰ ਬੰਦਿਸ਼ ਵਾਲਾ ਕੰਮ ਨਹੀਂ ਕਰ ਸਕਦੇ। ਕਿਸੇ ਟਾਈਮ ਤੁਸੀਂ ਕਿਹਾ ਵੀ ਬਹੁਤ ਸ਼ੋਹਰਤ ਸੀ, ਹੁਣ ਉਹ ਨਹੀਂ ਰਹੀ, ਅਤੇ ਇਹਦੇ ਪਿੱਛੇ ਕਾਰਨ ਕੀ ਮੰਨਦੇ ਹੋ? ਕਾਰਨ ਮੈਮ ਸੱਟ ਤੋਂ ਬਾਅਦ ਹੀ ਹੋਇਆ, ਐਕਸੀਡੈਂਟ ਹੋ ਗਿਆ ਪੈਰ ਦਾ, ਫਿਰ ਜ਼ਖਮ ਬਣ ਗਿਆ, ਮਤਲਬ ਇਸ ਸਿਲਸਿਲੇ ਨਾਲ ਜੂਝਦੇ ਹਾਂ ਕੋਈ 13-14 ਸਾਲ ਹੋ ਗਏ ਨੇ ਸੱਟ ਲੱਗੀ ਨੂੰ, ਤਾਂ ਫਿਰ ਅੱਜ ਹੋਰ ਕੱਲ੍ਹ ਹੋਰ ਕੰਮ ਘੱਟਦਾ ਗਿਆ, ਫਿਰ ਬੱਚੇ ਦੇ ਪਾਲਣੇ ਨੇ, ਫਿਰ ਇਸ ਕੰਮ ਵੱਲ ਨੂੰ
बहुत साल या कदे भी बंदा नहीं सोचता कि मैं जमा एमरजेंसी टाइम जावा अदरवाइज तो जावा ही ना हर रोज घटो घट 50 गेड़े लग जाते होने 50 बार रिस्क लेने और फिर जिहड़ी कमजोरी है फिजिकल कमजोरी है वह तो है ही कितने बंदे ने जे कोई लगता वा तो दोनों लत्तां दा इस्तेमाल करना कितने बंदा बिल्कुल मैम दिक्कत तो होंगी है चलो पर काम वारा खाधे की गल है ना मतलब कि तुहानूं पहलां दस्सिया वी बंदिश नहीं है हैगी इहदे विच जिन्ना अपना कर लोगे तो कमा लोगे है ना तो जे मान लो कितें आपां शॉप ते लगे या कोई होर काम फिर बंदिश हो जाती फिर जा नहीं सकते तो फिर जिहड़े लोग सद्दे ने फिर उन्हां तों पासा नहीं ना वटिया जांदा अजे वी प्यार करदे लोग सद लैंदे बुला लैंदे सूफियाना महफलां ते जागरण करीदे ने प्रोग्राम करीदे ने फिर इत्थों छुट्टी कर लईदी मैं यूट्यूब दे उपर देख रही सीगी ते एक रियलिटी शो दे विच वी तुसी गए हो तां मैं तुहाडे कोलों रियलिटी शो दी रियलिटी पुछना चाहवांगी रियलिटी मैम ओही है कि बॉडी पर्सनैलिटी वेखी जांदी जज कीता जांदा वी बंदा जचदा वी हैगा स्टेज ते है ना जिद्दां शोज़ दे विच आ जज करदे आ उदा ही रियलिटी शोवा की रियलिटी यही है अज तक तुम देखा होगा कोई बलैंड या हैंडीकैप्ड बंदा नहीं जितया होगा चंगे गाने वाले भी आए बड़े बड़े आते पर नहीं बेचारे इस काम तो ही रह जाते पिछे तुम इन्हें दावे ना कि कह सकते हो मैम परसनली मेरे न बीत्या जी हड बीती है जी गए सी बिल्कुल बिल्कुल मैम और होर भी कई बच्चों वेख्या इस प्रकार बिल्कुल मैम थोड़े मुताबिक चंगा गायक नहीं चंगी पर्सनैलिटी ज्यादा हाँ जी हाँ जी बिल्कुल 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 अच्छा नाल ही मैं तुहाडे परिवार ते आऊंगी तुहाडे बचपन ते आऊंगी तुसी घर दे विच माता पिता की काम करदे हुंदे आ और तुसी गायकी तुहानू कित्थों लगदी है कि मैं गाउण लगना वा इह किधरों आउंदी आ और परिवार दा की रिएक्शन हुंदा शौक तो बचपन तो इदां जदों डेरे दरबारां ते जाणा उस्ताद नुसरत अली खान साहब उन्होंने कलाम चलते होंगे शौक फिर सुन सुन के पै गया इन्ना मतलब कि उस चीज़ ने असर किया दिमाग से तो वधिया सपोर्ट रही है जी घर की हूँ भी चलो बाबा एक्सपायर हो गए ने मामा की बड़ी सपोर्ट है तो चली जाता जी उदा भाणा मन के करी जा रहे जी काम दिहाड़ी का बहाने पिंड जे मुंडे होंगे या कुड़ियाँ होंगे जो गायकी का नाम लेंदे तो बापू बड़ा गुस्सा करते थोड़े बापू ने भी किया नहीं नहीं जी वो तो ਸਗੋਂ ਨਾਲ ਜਾਂਦੇ ਸੀ ਪ੍ਰੋਗਰਾਮਾਂ ਤੇ ਅੱਛਾ ਹਾਂਜੀ ਹਾਂਜੀ ਬੜੀ ਸਪੋਰਟ ਕਰਦੇ ਸੀ ਬੜੀ ਸਪੋਰਟ ਕਰਦੇ ਸੀ ਹਾਂਜੀ ਹਾਂਜੀ ਉਹਨਾਂ ਨੂੰ ਬੜਾ ਸ਼ੌਂਕ ਸੀਗਾ ਹਾਂਜੀ ਜੀ ਹੁਣ ਆਪਾਂ ਜੇ ਗੱਲ ਕਰੀਏ ਹੁਣ ਦੇ ਹਾਲਾਤਾਂ ਦੀ ਹੈ ਨਾ ਤੇ ਹੁਣ ਹਾਲਾਤ ਇੰਡਸਟਰੀ ਦੀ ਜੇ ਗੱਲ ਕਰੀਏ ਤਾਂ ਇੰਡਸਟਰੀ ਦੇ ਵਿੱਚ ਕਿਹੋ ਜਿਹੇ ਲੋਕਾਂ ਨੂੰ ਜ਼ਿਆਦਾ ਤੁਸੀਂ ਇੱਕ ਬੋਡੀ ਦਾ ਤਾਂ ਦੱਸਿਆ ਕਿ ਲੁਕਸ ਲੁਕਸ ਤੋਂ ਇਲਾਵਾ ਵੀ ਜੇ ਕੁਛ ਚਾਹੀਦਾ ਹੋਵੇ ਤਾਂ ਇੰਡਸਟਰੀ ਕੀ ਮੰਗਦੀ ਹੈ ਪੈਸਾ ਪੈਸਾ ਬੜਾ ਮੁੱਖ ਹੈ ਜੀ अच्छा ਹੁਣ ਬਹੁਤ ਮਹਿੰਗਾ ਹੋ ਗਿਆ ਗਾਇਕੀ ਮਹਿੰਗੀ ਹੋ ਗਈ ਹੈ ਤੇ ਜੇ ਪੈਸਾ ਕਲਾਕਾਰ ਨੇ ਲਾਉਣਾ ਤਾਂ ਪ੍ਰੋਡਿਊਸਰ ਕੀ ਕਰਦੇ ਆ ਮੈਂ ਦੇਖੋ ਚੱਲੇ ਦੇ ਘਰ ਭਰਦੇ ਆ ਰੱਜਿਆਂ ਨੂੰ ਰਜਾਉਂਦੇ ਆ ਲੋਕ ਗਰੀਬ ਬੰਦੇ ਨੂੰ ਕੌਣ ਪੁੱਛਦਾ ਅੱਛਾ ਕਈ ਬੜੇ ਬੜੇ ਆਰਟਿਸਟ ਬੈਠੇ ਘਰਾਂ ਦੇ ਵਿੱਚ ਨਹੀਂ ਕੋਈ ਪ੍ਰੋਡਿਊਸਰ ਕੋਈ ਸਾਹਬ ਨਹੀਂ ਲੈਂਦੇ ਕੋਈ ਕੰਪਨੀ ਨਹੀਂ ਪੁੱਛਦੀ ਹੈ ਨਾ ਤੇ ਇੱਦਾਂ ਹੀ ਹੈ ਜੀ ਇੱਕ ਡੀਲ ਹੁੰਦੀ ਹੈ ਕਿ ਕਦੇ ਤੁਸੀਂ ਉਹ ਡੀਲ ਵੱਲ ਬਾਰੇ ਨਹੀਂ ਸੋਚਿਆ ਕਿ ਪ੍ਰੋਡਿਊਸਰ ਜਿਹੜਾ ਹੁੰਦਾ ਉਹ ਕੁਛ ਕੁ ਪਰਸੈਂਟ ਕਲਾਕਾਰ ਨੂੰ ਦੇਣ ਦਾ ਸ਼ਰਤ ਹੈ ਜਿਹੜੀ ਰੱਖ ਲੈਂਦਾ ਹੈ ਨਹੀਂ ਮੈਨੂੰ ਕਦੇ ਕਿਹਾ ਹੀ ਨਹੀਂ ਕਿਸੇ ਨੇ ਕਿਹਾ ਹੀ ਨਹੀਂ ਮਤਲਬ ਵੀ ਤੁਹਾਨੂੰ ਮੈਂ ਦੱਸੀ ਕੰਡੀਸ਼ਨ ਵੀ ਬੋਡੀ ਪਰਸਨੈਲਿਟੀ ਜੇ ਚੰਗੀ ਹੋਵੇ ਤਾਂ ਫਿਰ ਹੀ ਡਾਇਰੈਕਟਰ ਪ੍ਰੋਡਿਊਸਰ ਸਾਰੇ ਪੁੱਛਦੇ ਆ ਉਦਾਂ ਕਿਹਨੇ ਪੁੱਛਣਾ ਇਹਦੇ ਨਾਲ ਮਨ ਨੂੰ ਠੇਸ ਤਾਂ ਬੜੀ ਮੈਮ ਠੇਸ ਪਹੁੰਚਦੀ ਪਰ ਕੀ ਕਰੀਏ ਮਜਬੂਰੀ ਹੈ ਨਾ ਕਦੇ ਵੀ ਸੋਚਦੇ ਹੋ ਕਿ ਮੈਂ ਗਾਇਕੀ ਛੱਡ ਦਾਂ ਬੜੀ ਵਾਰੀ ਛੱਡੀ ਵੀ ਹੈ ਮੈਮ ਪਰ ਇਹ ਜਿਹੜਾ ਸੰਗੀਤ ਹੈ ਲੂੰ ਲੂੰ ਦੇ ਵਿੱਚ ਵਸਿਆ ਇਹ ਨਹੀਂ ਬਹਿਣ ਦਿੰਦਾ ਠੀਕ अच्छा मैं थोड़े तो दिन घंटे किन्ने घंटिया इन छड़ के मतलब पासे बैठे हो भी मैं हुण गायकी कई दिन कई महीने भी मैं छड़िया जी अच्छा और फिर कोई वीर भरा कोई संत महापुरश फिर कह दिंदा यार प्रोग्राम करदे साडे है ना सूफिया ने जिदा महफलां कवाली का प्रोग्राम हो गए जागरण हो गए तो फिर कई का भी यार नहीं गेम बननी है ना
ਨਾ ਵੀ ਕਰ ਦੇਈਦੀ ਪਰ ਫਿਰ ਜਿਹੜੇ ਪਿਆਰ ਕਰਨ ਵਾਲੇ ਉਹ ਘਰ ਆ ਜਾਂਦੇ ਵੀ ਚਲੀ ਪ੍ਰੋਗਰਾਮ ਕਰੋ ਯਾਰ ਸਾਡੇ। ਇੱਕ ਚੀਜ਼ ਹੋਰ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੂੰ, ਤੁਸੀਂ ਕਿਹਾ ਕਿ ਮੈਂ ਅਤੇ ਮੇਰੀ ਮਿਸਿਸ ਨੇ ਇੱਕ ਜਿਹੜਾ ਸ਼ੋਅ ਦੇ ਵਿੱਚ ਗਏ ਸੀ, ਅਖਾੜਾ ਲਾਇਆ ਸੀ, ਹੈ ਨਾ, ਅਤੇ ਤੁਹਾਡੀ ਮਿਸਿਸ ਵੀ ਗਾਉਂਦੇ ਨੇ। ਹਾਂਜੀ ਹਾਂਜੀ। ਇਹ ਇਹ ਕਿਵੇਂ, ਵੈਸੇ ਤਾਂ ਇੱਕੋ ਫੀਲਡ ਦੇ ਦੋ ਬੰਦੇ, ਕਹਿੰਦੇ ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ, ਤੁਸੀਂ ਕਿੱਦਾਂ? ਨਹੀਂ ਮੈਮ ਦੇਖੋ ਬੜਾ ਪਿਆਰ ਸਤਿਕਾਰ ਹੀ ਹੈ ਸਾਡਾ, ਵਿਹਾਰ ਬਣਿਆ ਹੋਇਆ, ਮੇਰੇ ਤੋਂ ਹੀ ਸਿੱਖਦੇ ਨੇ, ਇਸ ਲਈ ਉਹ ਤਲਵਾਰਾਂ ਪੈ ਜਾਂਦੀਆਂ। ਅੱਛਾ, ਤੁਸੀਂ ਗੁਰੂ ਵੀ ਹੋ? ਹਾਂਜੀ ਹਾਂਜੀ। ਕਿਉਂ, ਮੈਂ ਇਹ ਨਵੀਂ ਗੱਲ ਸੁਣਨ ਨੂੰ ਮਿਲੀ ਹੈ, ਜੇ ਮੈਡਮ ਹੁੰਦੇ ਇੱਥੇ, ਚਲੋ ਹਨਾ, ਤੇ ਮੈਂ ਮੈਡਮ ਨੂੰ ਪੁੱਛਣਾ ਸੀ, ਉਹਨਾਂ ਕਹਿਣਾ ਮੈਂ ਗੁਰੂ ਹਾਂ। ਨਹੀਂ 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 ਨਹੀਂ, ਕੁੜੀਆਂ ਤਾਂ ਇਹੀ ਕਹਿੰਦੀਆਂ ਮੈਂ ਸਿਖਾਇਆ ਵਾ ਤੈਨੂੰ। ਨਹੀਂ ਨਹੀਂ, ਇਸ ਕੋਈ ਗੱਲ ਨਹੀਂ ਹੈ, ਬੜਿਆ ਪਿਆਰ ਹੈ। ਕੋਈ ਨਹੀਂ ਮੈਡਮ, ਕਮੈਂਟਾਂ 'ਚ ਆ ਜਾਣਗੇ, ਸਹੀ ਸਹੀ ਦੱਸੋ। ਅੱਛਾ ਚਲੋ, ਮੈਂ ਤੁਹਾਡੇ ਕੋਲੋਂ ਕੋਈ ਸੂਫੀ ਸੁਣਨਾ ਚਾਹਾਂਗੀ। ਤੁਸੀਂ ਖਾਨ ਸਾਹਿਬ ਦਾ ਜ਼ਿਕਰ ਕਰ ਰਹੇ ਸੀ, ਆਫ ਦਾ ਕੈਮਰਾ ਵੀ ਗੱਲ ਕਰ ਰਹੇ ਸੀ, ਖਾਨ ਸਾਹਿਬ ਦਾ ਕੋਈ ਗਾਣਾ? ਠੀਕ ਹੈ ਮੈਮ, ਕਲਾਮ ਸੁਣਾਉਂਦੇ ਆ। ਖੈਰ ਮੰਗਾ ਤੇਰੇ ਦਮ ਦੀ, ਬਾਜ ਸਜਣ ਲਜਪਾਲ ਤੇਰੇ ਵੇ, ਮੈਂ ਕੋਜੀਆਂ ਕਿਹੜੇ ਕੰਮ ਦੀ, ਪਲ ਪਲ ਮਾਣੇ ਸੁਖ ਵੇ ਹਜ਼ਾਰਾਂ, ਘੜੀ ਵੇਖੇ ਨਾ ਕੋਈ ਅਲੰਦੀ, ਬਦਰੂ ਹਮੇਸ਼ਾ ਮਾਰ ਰੱਖੇ ਡੋਲਾ ਪੈ ਤੇ ਨਜ਼ਰ ਕਰਮ ਦੀ, ਨਿਤ ਖੈਰ ਮੰਗਾ, ਨਿਤ ਖੈਰ ਮੰਗਾ ਸੋਹਣਿਆ ਮੈਂ ਤੇਰੀ, ਨਿਤ ਖੈਰ ਮੰਗਾ ਸੋਹਣਿਆ ਮੈਂ ਤੇਰੀ, ਨਾ ਕੋਈ ਹੋਰ ਮੰਗਦੀ, ਨਿੱਕ ਖੈਰ ਮੰਗਾ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ, ਤੇਰੇ ਪੈਰਾਂ 'ਚ ਅਖੀਰ ਹੋਵੇ ਮੇਰੀ, ਤੇਰੇ ਪੈਰਾਂ 'ਚ ਅਖੀਰ ਹੋਵੇ ਮੇਰੀ, ਦੁਆ ਨਾ ਕੋਈ ਹੋਰ ਮੰਗਦੀ, ਨਿੱਕ ਖੈਰ ਮੰਗਾ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਨਾ ਕੋਈ ਹੋਰ ਮੰਗਦੀ, ਦੁਆ ਨਾ ਕੋਈ ਹੋਰ ਮੰਗਦੀ। ਇੱਕ ਚੀਜ਼ ਤੁਹਾਡੇ ਤੋਂ ਮੈਂ ਹਾਲੇ ਤੱਕ ਦੋ ਹੀ ਗਾਣੇ ਸੁਣਿਆ, ਪਰ ਮੈਨੂੰ ਟੱਚ ਤੁਹਾਡਾ ਲੱਗਿਆ ਕਿ ਤੁਸੀਂ ਸੂਫੀਆਨਾ ਜਾਂ ਸੈਡ ਸੌਂਗ ਇਹੋ ਜਿਹੇ ਗਾਉਣਾ ਪਸੰਦ ਕਰਦੇ ਹੋ, ਪਰ ਅੱਜ ਦੇ ਜਿਹੜੇ ਲੋਕਾਂ ਦੀ ਮੰਗ ਹੈ, ਲੋਕ ਹੀ ਕਹਿੰਦੇ ਆ ਕਿ ਮੰਗ ਹੈ ਜਿਹੜੀ ਉਹ ਬੜਾ ਉਤਲੇ ਉਤਲੀ ਜਿਹੀ ਲੱਭਦੇ ਰਹਿੰਦੇ ਆ, ਚੀਜ਼ ਜਿਵੇਂ ਤਾੜ ਪਾੜ, ਹੈ ਨਾ, ਇੱਦਾਂ ਦਾ ਕੁਛ ਲੱਭਦੇ ਆ, ਕੀ ਸੋਚਣਾ ਤੁਹਾਡਾ ਇਹੋ ਜਿਹੇ ਸਰੋਤਿਆਂ ਬਾਰੇ? ਨਹੀਂ ਮੈਮ ਦੇਖੋ, ਹਰ ਪ੍ਰਕਾਰ ਦਾ ਇਨਸਾਨ ਹੈ ਦੁਨੀਆਂ ਦੇ, ਹੈ ਨਾ, ਆਪੋ ਆਪਣੇ ਕੈਟਾਗਰੀ ਆ ਸਰੋਤਿਆਂ ਦੀ ਵੀ, ਹੈ ਨਾ, ਕਈ ਕਲਾਸੀਕਲ ਵਾਲੇ ਸੁਣਨ ਵਾਲੇ ਵੀ ਹੈਗੇ ਆ, ਜੇ ਰਾਗਦਾਰੀ ਸੁਣਨ ਵਾਲੇ ਵੀ ਮੌਜੂਦ ਨੇ, ਹੈ ਨਾ, ਕੁਆਲੀ ਸੁਣਨ ਵਾਲੇ ਵੀ ਮੌਜੂਦ ਨੇ, ਖੜਕਾ ਦੜਕਾ ਸੁਣਨ ਵਾਲੇ ਵੀ ਮੌਜੂਦ ਨੇ, ਹਰ ਪੱਖ ਦੀ ਦੁਨੀਆਂ ਜੀ, ਐਸੀ ਕੋਈ ਗੱਲ ਨਹੀਂ ਕਿ ਉੱਧਰ ਹੀ ਹੋ ਗਏ ਸਾਰੇ, ਅਜੇ ਵੀ ਵੇਖੋ ਤੁਸੀਂ ਰਾਗ ਸਭਾ ਲੱਗਦੀ ਹੈ, ਹੈ ਨਾ, ਸ਼ਾਸਤਰੀ ਸੰਗੀਤ ਲੋਕੀ ਸੁਣਦੇ ਵੀ ਸ਼ੌਕੀਨ ਨੇ, ਐਸੀ ਕੋਈ ਗੱਲ ਨਹੀਂ ਹੈ। ਨਹੀਂ ਜਿਵੇਂ ਪੰਜਾਬ ਦੇ ਵਿੱਚ ਇੱਕ ਬਹੁ ਗਿਣਤੀ ਦੀ ਗੱਲ ਕੀਤੀ ਜਾਵੇ ਤਾਂ, ਹੈ ਨਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਸਿੱਖ ਜ਼ਿਆਦਾ ਰਹਿੰਦੇ ਆ ਜਾਂ ਹੋਰ ਕਿਸੇ ਸਟੇਟ ਦੇ ਵਿੱਚ ਅੱਡੋ ਅੱਡੀ, ਉਵੇਂ ਹੀ ਜੇ ਪੰਜਾਬੀ ਮਿਊਜ਼ਿਕ ਦੀ ਗੱਲ ਕੀਤੀ ਜਾਵੇ ਤਾਂ ਜ਼ਿਆਦਾ ਜਿਹੜੇ ਸਰੋਤੇ ਆ ਉਹ ਇਹ ਚੀਜ਼ਾਂ ਸੁਣ ਰਹੇ ਆ, ਉਹ ਬਹੁਤ ਕਲਾਕਾਰ ਇਸ ਗੱਲ ਦਾ ਦਾਅਵਾ ਕਰਦੇ ਆ ਕਿ ਲੋਕ ਸੁਣਦੇ ਆ ਅਸੀਂ ਤਾਂ ਗਾਉਂਦੇ ਹਾਂ, ਹਾਲਾਂਕਿ ਉਹ ਹੈ ਗੱਲ, ਪਰ ਤੁਹਾਨੂੰ ਨਹੀਂ ਲੱਗਦਾ ਕਿ ਸਾਨੂੰ ਰਾਹਤ ਫਤਿਹ ਅਲੀ ਖਾਨ ਨੂੰ ਸੁਣਨ ਵਾਲੇ ਵੀ ਬੈਠੇ ਲੋਕ, ਹੈ ਨਾ, ਬਿਲਕੁਲ, ਪਾਕਿਸਤਾਨ ਦੇ ਕਈ ਕਈ ਆਰਟਿਸਟ ਬੜੇ ਖਤਰਨਾਕ ਗਾਉਣ ਵਾਲੇ, ਅਕਰਮ ਫਰੀਦੀ ਜੀ, ਹੈ ਨਾ, ਹੋਰ ਬੜੇ ਸਿੰਗਰ, ਉਹਨਾਂ ਦੇ ਵੀ ਫਾਈਨ ਬੈਠੇ ਨੇ ਇੱਧਰ, ਐਸੀ ਕੋਈ ਗੱਲ ਨਹੀਂ ਆ, ਜੇ ਖੜਕੇ ਦੜਕੇ ਸੁਣਨ ਵਾਲੇ ਨੇ ਲੋਕ ਤੇ ਇਹੋ ਜਿਹਾ ਡੂੰਘਾਈ ਵਾਲੀ
ਗਾਇਕੀ ਵੀ ਸੁਣਨ ਵਾਲੇ ਲੋਕ ਮੌਜੂਦ ਨੇ। ਇਹ ਕੋਈ ਚਮਤਕਾਰ ਵਾਲੀ ਗੱਲ ਤਾਂ ਨਹੀਂ ਆ, ਪਰ ਜੇ ਕੋਈ ਗੀਤਕਾਰ ਜਾਂ ਕੋਈ ਸਰੋਤਾ ਤੁਹਾਨੂੰ ਕਵੇ ਕਿ ਜਾਂ ਕੋਈ ਪ੍ਰੋਡਿਊਸਰ ਕਵੇ ਕਿ ਤੁਸੀਂ ਜੇ ਤਾੜ ਤਾੜ ਵਾਲਾ ਗਾਣਾ ਗਾਓਗੇ ਮੈਮ ਗਾਵਾਂਗਾ ਤੇ ਫਿਰ ਇੱਕ ਸੁਣਾ ਕੇ ਸੁਣਾਓ ਕਿਵੇਂ ਗਾਓਗੇ। ਲਓ ਜੀ ਮੇਰਾ ਇੱਕ ਡਿਊਟ ਸੌਂਗ ਸੀਗਾ, ਮੇਰਾ ਤੇ ਮੇਰੀ ਮਿਸਿਸ ਦੇ ਨਾਲ ਆਇਆ ਸੀਗਾ, ਤੁਹਾਨੂੰ ਸੁਣਾਉਣ ਜਾ ਰਿਹਾ। ओ मेरी मुलाकात करन तू आई नी, जावे केड़ी गल उथे रुवाई नी। मेरी मुलाकात करन तू आई नी, जावे केड़ी गल उथे रुवाई नी। तू कातों पासे होई जानी है, गल खोड़ के सुना दे सारी दिल दी नी, केड़ी गलों रोई जानी है। खोड़ के सुना दे सारी दिल दी नी, केड़ी गलों रोई जानी है। ਹੋਈ ਤੈਨੂੰ ਆ ਜਦੋਂ ਦੀ ਚੰਨਾ ਜੇਰ ਵੇ, ਪੁੱਛਾਂ ਫਿਰਦੇ ਸ਼ਰੀਕ ਚੁੱਕੀ ਦੇਰ ਵੇ। ਹੋਈ ਤੈਨੂੰ ਆ ਜਦੋਂ ਦੀ ਚੰਨਾ ਜੇਰ ਵੇ, ਪੁੱਛਾਂ ਫਿਰਦੇ ਸ਼ਰੀਕ ਚੁੱਕੀ ਫੇਰ ਵੇ। ਉਹ ਫਿਰਦੇ ਨੇ ਭੰਗਾ ਪਾਉਣ ਨੂੰ, ਜਿਹੜਾ ਕਿਲਾ ਹੈ ਨਾ ਫਾਸੂ ਵਾਲਾ ਸੋਹਣਿਆ ਵੇ, ਫਿਰਦੇ ਸ਼ਰੀਕ ਵਾਹੁਣ ਨੂੰ। ਕਿਲਾ ਹੈ ਨਾ ਫਾਸੂ ਵਾਲਾ ਸੋਹਣਿਆ ਵੇ, ਫਿਰਦੇ ਸ਼ਰੀਕ ਵਾਹੁਣ ਨੂੰ। ਮੈਂ ਇੱਕ ਹਿਸਾਬ ਨਾਲ ਚੈਲੰਜ ਕਰ ਬੈਠੀ ਸੀ ਅਤੇ ਲੱਗਦਾ ਸਰੋਤੇ ਅਤੇ ਮੈਂ ਦੋਨੇ ਹਾਰ ਗਏ, ਇਹ ਇਹ ਹੀ ਕਹਿ ਸਕਦੇ ਹਾਂ ਹੁਣ ਇੱਥੇ। ਅੱਛਾ, ਹਜੇ ਵੀ ਤੁਸੀਂ ਗਾਣੇ ਕਹਿੰਦੇ ਹੋ ਵੀ ਕਰਦੇ ਹੋ, ਇੱਕ ਪਾਸੇ ਜਮੈਟੋ ਦੀ ਜੋਬ ਹੈ ਨਾ, ਬਹੁਤ ਛੋਟੀ ਜਿਹੀ ਜੋਬ, ਪਰਿਵਾਰ ਦਾ ਗੁਜ਼ਾਰਾ ਵੀ ਕਰ ਲੈਂਦੇ ਹੋ ਔਰ ਗਾਣਿਆਂ ਦਾ ਸ਼ੌਂਕ ਵੀ ਪੂਰਾ ਕਰ ਲੈਂਦੇ ਹੋ। ਦੇਖੋ ਮੈਮ, ਗੁਜ਼ਾਰਾ ਹੁੰਦਾ ਤਾਂ ਔਖਾ ਹੈ ਜੀ, ਪਰ ਕਰਨਾ ਪੈਣਾ ਹੈ ਨਾ, ਕਿਉਂਕਿ ਤ੍ਰਿਸ਼ਨਾ ਨਹੀਂ ਕਦੀ ਮਿਟਦੀ ਮਨ ਦੀ, ਤੇ ਤੇਰਾ ਭਾਣਾ ਮਿੱਠਾ ਲੱਗੇ ਉਸ ਫਿਲਾਸਫੀ ਦੇ ਚੱਲਦੇ ਆ ਕਿ ਜੇ ਉਹ ਦੇਣੇ ਤੇ ਇਹ ਵੀ ਨਹੀਂ ਰਹਿਣੇ ਹੈ ਨਾ। ਕੌਣ ਖੜਾ ਦਰਬਾਰ ਤੇ ਆ ਕੇ ਕਦੀ ਤੇ ਦਾਤਾ ਪੁੱਛਣਗੇ, ਤੇ ਉਸ ਦਿਨ ਦੀ ਉਡੀਕ ਆ। ਸ਼ਾਇਦ ਤੁਹਾਡੇ ਮਾਧਿਅਮ ਰਾਹੀਂ ਕੋਈ ਅੱਲਾ ਦਾ ਫਰਿਸ਼ਤਾ, ਕੋਈ ਰੱਬ ਦਾ ਫਰਿਸ਼ਤਾ ਬਾਂਹ ਫੜ ਲਵੇ ਹੈ ਨਾ, ਉਹ ਆਸ ਆ ਜੇ, ਆਸ ਮਰੀ ਨਹੀਂ ਆ, ਇਸ ਲਈ ਇਸ ਚੀਜ਼ ਨੂੰ ਜਿੰਦਾ ਰੱਖਿਆ ਸੰਗੀਤ ਨੂੰ। ਮੈਂ ਤੁਹਾਡੇ ਕੋਲੋਂ ਆਪਾਂ ਸਮਾਪਤੀ ਵੱਲ ਵੀ ਜਾਣਾ ਵਾ, ਇੱਕ ਮਾਂ ਵਾਲਾ ਗਾਣਾ ਸੁਣਨਾ ਚਾਹੁੰਦੀ ਹਾਂ, ਅਗਰ ਬਿਨਾਂ ਬਾਜੇ ਤੋਂ ਸੁਣਾ ਦੋ। ਇੱਕ ਗਾਣਾ ਸੀਗਾ ਕਿ ਮਾਂ ਦਾ ਦਿਲ ਰੱਖਣ ਨੂੰ ਇਹਨਾਂ ਕਹਿ ਦਈਦਾ, ਕਰਦੇ ਨਜ਼ਾਰਾ ਪੂਰਾ ਲਈਦਾ। ਹਾਲੇ ਕੱਲ ਡੇਢ ਲੱਖ ਆਇਆ ਮੁੰਡੇ ਦਾ, ਕੱਲ ਡੇਢ ਲੱਖ ਆਇਆ ਮੁੰਡੇ ਦਾ। ਪਈ ਦੱਸ ਦਿਸ ਚਾਚੀਆਂ ਤੇ ਤਾਈਆਂ ਨੂੰ, ਜੇ ਮੈਂ ਸੱਚ ਦੱਸ ਦਿੱਤਾ ਮਾਂ ਨੇ ਆਖਣਾ ਵੇ ਪੁੱਤ ਅੱਗ ਲੱਗੇ ਸੀਆਂ ਕਮਾਈਆਂ ਨੂੰ। ਸੱਚ ਦੱਸ ਦਿੱਤਾ ਮਾਂ ਨੇ ਆਖਣਾ ਪੁੱਤ ਅੱਗ ਲੱਗੇ ਸੀਆਂ ਕਮਾਈਆਂ ਨੂੰ। ਵਾਹ ਜੀ ਵਾਹ। ਸਵਾਲ ਇਹ ਵੀ ਪੁੱਛਣਾ ਚਾਹੂੰਗੀ ਕਿਉਂਕਿ ਬਹੁਤ ਮੁੰਡੇ ਕੁੜੀਆਂ ਲਿਖਦੇ ਨੇ ਗਾਉਂਦੇ ਨੇ ਔਰ ਸਾਰੇ ਚਾਹੁੰਦੇ ਹੈਗੇ ਸਾਡਾ ਬਹੁਤ ਵੱਡਾ ਨਾਮ ਹੋਵੇ, ਅਸੀਂ ਵੀ ਲੈਜੈਂਡ ਬਣੀਏ, ਪਰ ਸੁਪਨਾ ਕਈ ਵਿਚਾਲੇ ਛੱਡ ਦਿੰਦੇ ਆ, ਹੈ ਨਾ, ਜਿਵੇਂ ਤੁਸੀਂ ਵੀ ਦੱਸਦੇ ਹੋ ਵੀ ਮੈਂ ਵੀ ਕਈ ਵਾਰੀ ਛੱਡ ਦਿੰਦਾ ਵਾਂ, ਅਤੇ ਕੀ ਸੁਨੇਹਾ ਕੀ ਦੇਣਾ ਚਾਹੋਗੇ ਜਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਹੋਣਾ ਜ਼ਰੂਰੀ ਹੈ? ਵੈਸੇ ਤੁਸੀਂ ਦੱਸਿਆ, ਪਰ ਕੀ ਟੈਲੈਂਟ ਸੱਚੀ ਹੋਣਾ ਜ਼ਰੂਰੀ ਹੈ ਕਿ ਨਹੀਂ? ਬਿਲਕੁਲ, ਟੈਲੈਂਟ ਤਾਂ ਜ਼ਰੂਰੀ ਆ, ਕਿਉਂਕਿ ਟੈਲੈਂਟ ਤੋਂ ਬਗੈਰ ਨਹੀਂ ਗੱਲ ਮੰਨੀ। ਸਭ ਤੋਂ ਵੱਡੀ ਗੱਲ ਜਿਹੜੇ ਸਿੰਗਿੰਗ ਲਾਈਨ ਦੇ ਵਿੱਚ ਆ, ਸਿੱਖਣਾ ਜ਼ਰੂਰੀ ਹੈ, ਕਿਉਂਕਿ ਸਿੱਖ ਕੇ ਅੱਗੇ ਆਓਗੇ ਅਤੇ ਚੰਗੇ ਰਹੋਗੇ ਸਟੇਜਾਂ 'ਤੇ। ਨਹੀਂ ਤਾਂ ਕਈ ਵਾਰੀ ਦੇਖਿਆ ਕਿ ਸਾਜੀ ਵੀ ਮਗਰੋਂ ਗਾਲਾ ਕੱਢਣ ਡੰਡੇ, ਕਿਹੜੇ ਸੁਰ 'ਤੇ ਰੱਖਿਆ, ਕਿਹੜਾ ਕਿੱਦਾਂ ਗਾਉਣ ਲੱਗ ਪਿਆ, ਕੋਈ ਰਾਗ ਦਾ ਨਹੀਂ ਪਤਾ, ਕੋਈ ਗੱਲ ਨਹੀਂ, ਅਤੇ ਸਿੱਖ ਕੇ ਹੀ ਕੋਈ ਦੱਸਣ ਜੋਗੇ ਤਾਂ ਹੋਵੇ ਵੀ ਆਹ ਸੁਰ ਆਹ ਰਾਗ ਕਰੀ ਯਾਰ। ਕੀਬੋਰਡ ਵਾਲਾ ਵੀ ਵਿਚਾਰਾ ਕਦੇ ਪੈ ਜਾਂਦਾ ਭੌਂਚਲੀ ਦੇ ਵਿੱਚ ਵੀ ਮੈਂ ਹੁਣ ਸੁਰ ਕਿਹੜਾ ਵਜਾਵਾਂ, ਕਿਹੜਾ ਗਾਉਣ ਡਿਆ। ਇੱਦਾਂ ਦੇ ਬੜੇ ਮੈਂ ਸਟੇਜਾਂ ਵੇਖੀਆਂ ਲਾਈਵ, ਹੈ ਨਾ, ਕਈ ਵਾਰੀ ਕਲਾਕਾਰ ਅੱਗੇ ਭੱਜਿਆ ਜਾਂਦਾ ਹੁੰਦਾ ਸੁਰ ਪਿੱਛੇ ਉਹਦੇ ਮਗਰ ਰੇਸ ਲਾਈ ਬੈਠੇ ਹੁੰਦੇ ਆ। ਹਾਂਜੀ ਹਾਂਜੀ, ਇਸ ਲਈ ਸਿੱਖਣਾ ਜ਼ਰੂਰੀ ਆ, ਬਾਕੀ ਮਾਲਕ ਆਪ ਹੀ ਬਾਂਹ ਫੜੂਗਾ। ਜੀ, ਅਤੇ ਨਾਲ ਹੀ ਤੁਸੀਂ ਤੁਸੀਂ ਕਿਹਾ ਨਾ ਕਿ ਕਲਾ ਦਾ ਹੋਣਾ ਬੜਾ ਜ਼ਰੂਰੀ ਹੈ, ਪਰ ਬੜੇ ਲੋਕ ਸੋਸ਼ਲ ਮੀਡੀਆ 'ਤੇ ਇਹੋ ਜਿਹੇ ਆ ਜਿਹਨਾਂ ਕੋਲ ਕੋਈ ਕਲਾ ਨਹੀਂ, ਪਰ ਦੁਨੀਆ ਪਾਣੀ ਭਰਦੀ ਹੈ, ਵੱਡੇ ਵੱਡੇ ਪ੍ਰੋਡਿਊਸਰ ਜਾ ਕੇ ਉਹਨਾਂ ਕੋਲ ਪੈਕੇਜ ਰੱਖਦੇ ਆ, ਉਹ ਵਿਊਜ਼ ਲੈਣ ਲਈ ਹਾਸੋਹੀਣੀਆਂ ਜਿਹੀਆਂ ਗੱਲਾਂ ਕਰਦੇ ਨੇ, ਤੁਹਾਨੂੰ ਤੁਸੀਂ ਦੇਖਿਆ ਹੋਏਗਾ ਨਹੀਂ, ਹੈ ਨਾ, ਉਹ ਲੋਕ ਹੱਸਣ ਦੇ ਚੱਕਰ ਦੇ ਵਿੱਚ ਲਾਈਕ ਸ਼ੇਅਰ ਕਰੀ ਜਾਂਦੇ ਗਾਂ ਦੀ ਗਾਂ, ਹੈ ਨਾ,
ਥੋੜਾ ਨਹੀਂ ਕਿਸੇ ਦੀ ਗੱਲ ਤੋਂ ਤਾਂ ਮੈਨੂੰ ਹਾਸੀ ਵੀ ਨਹੀਂ ਆਉਂਦੀ ਹੁੰਦੀ ਰੋਣਾ ਤਾਂ ਹੁੰਦਾ ਮਤਲਬ ਨਾ ਰੋਣਾ ਆਵੇ ਨਾ ਹਾਸਾ ਆਵੇ ਮਤਲਬ ਇਹ ਸੋਚੀਦਾ ਵੀ ਆਹ ਕੀ ਸੀ ਬਿਲਕੁਲ ਬਿਲਕੁਲ ਇਹ ਤੁਹਾਡੇ ਨਾਲ ਵੀ ਹੁੰਦਾ ਬਿਲਕੁਲ ਮੈਮ ਕਈ ਮੈਂ ਦੇਖਦਾ ਯਾਰ ਵੇਖੀਦਾ ਯਾਰ ਅਸੀਂ ਸਿੱਖ ਗਏ ਸਗੋਂ ਗਲਤੀ ਤਾਂ ਨਹੀਂ ਕਰ ਲਈ ਇਹ ਤਾਂ ਫਿਰ ਅੱਗੋਂ ਕਰ ਲੈਂਦੇ ਚਲੋ ਲੋਕੀ ਤਾਂ ਸਾਨੂੰ ਸਲਾਮਾ ਕਰਦੇ ਅੱਛਾ ਉਹਨਾਂ ਨੂੰ ਦੇਖ ਕੇ ਪਛਤਾਵਾ ਜ਼ਰੂਰ ਹੁੰਦਾ ਵੀ ਸਿੱਖਣ ਨਾਲ ਉਹਦਾ ਨਾਮ ਸਿੱਖਿਆ ਚੰਗਾ ਨਹੀਂ ਤੁੱਕਾ ਰਿੜ ਜਾਣਾ ਅੱਛਾ ਜੀ ਚਲੋ ਖੈਰ ਕੈਮਰਾਮੈਨ ਰਾਜਦੀਪ ਦੇ ਨਾਲ ਮੈਂ ਗਗਨ ਸਿੱਧੂ ਅੰਮ੍ਰਿਤਸਰ